ਭਾਜੀ ਆ ਲਓ ਆਪਣਾ ਚੈੱਕ। ਬਹੁਤ ਮਿਹਰਬਾਨੀ ਭਾਜੀ। ਭਾਜੀ ਕੈਸ਼ ਕਦੋਂ ਹੋਏਗਾ? ਆ ਬਸ 2-3 ਦਿਨਾਂ ਚ ਹੋ ਜਾਊਗਾ ਜੀ। 2-3 ਦਿਨ ਕਿਵੇਂ ਲੱਗਣੇ ਨੇ ਬਈ? ਸਾਹਮਣੇ ਤੁਹਾਡਾ ਬੈਂਕ ਹੈ, ਉਹਦੇ ਸਾਹਮਣੇ ਮੇਰਾ ਬੈਂਕ ਹੈ। ਉਹ ਭਾਜੀ ਪ੍ਰੋਸੀਜਰ ਦਾ ਫਾਲੋ ਕਰਨਾ ਹੀ ਹੈ ਨਾ। ਹੁਣ ਮੰਨ ਲਓ ਵੀ ਤੁਹਾਡਾ ਐਕਸੀਡੈਂਟ ਹੋ ਜਾਏ ਬਿਲਕੁਲ ਕਬਰਸਤਾਨ ਦੇ ਸਾਹਮਣੇ, ਹੁਣ ਪਹਿਲਾਂ ਤੁਹਾਨੂੰ ਚੱਕ ਕੇ ਘਰੇ ਲਿਜਾਣਗੇ, ਰੀਤੀ ਰਿਵਾਜ ਕਰਨਗੇ, ਜਾਂ ਉੱਥੋਂ ਹੀ ਚੱਕ ਕੇ ਸਿੱਧਾ ਨਿਪਟਾ ਦੇਣਗੇ। ਭਾਜੀ ਪੈਸੇ ਦੇਣੇ ਜਾਂ ਨਾ ਦਿਓ, ਮਿਸਾਲ ਤੇ ਚੰਗੀ ਦਿਓ।